Okay. Hello. So, good morning, good afternoon, good evening, guys. So, today I'm going to talk about bone marrow transplant. So, I'm going to talk in two languages. I'm going to mix English, Hindi, Punjabi, so that people back in India they can understand what is this process is. A process ਕੀ ਕਰਦਾ ਹੈ ਤੇ ਇਹ ਕੀ ਚੀਜ਼ ਹੈ ਟ੍ਰਾਂਸਪਲਾਂਟ ਕੀ ਹੁੰਦਾ ਹੈ ਤੇ ਮੈਂ ਥੋੜੀ ਇਹਦੀ ਡਿਟੇਲ ਵਿੱਚ ਚਾਹਾਂਗਾ I will go into little deep into it and we'll talk about it and also I will talk about the process ਉਹ ਬਿਮਾਰੀ ਕੀ ਹੁੰਦੀ ਹੈ ਕੈਂਸਰ ਕੀ ਹੁੰਦਾ ਈਵਨ though I'm not a doctor but ਜਿੰਨੀ ਕੁ ਨੌਲੇਜ ਮੈਨੂੰ ਡਾਕਟਰ ਨੇ ਇੱਥੇ ਦਿੱਤੀ ਹੈ ਸਾਇੰਟੀਫਿਕ ਨੌਲੇਜ ਮੈਂ ਸ਼ੇਅਰ ਕਰਨਾ ਮੰਗਦਾ ਤੇ ਅਗੇਨ ਆਈ ਐਮ ਨਾਟ ਅ ਡਾਕਟਰ ਅਗੇਨ as I said, Joe Manu, Dr. Nethe, one of the top scientists, he gave me the information in detail. I'm passing it to you guys. So you guys can better judge what it is, what it is not. So bone marrow transplant, let's talk about it. ਕੀ ਚੀਜ਼ ਹੁੰਦੀ ਹੈ bone marrow transplant? Basically ਇੱਕ kind of therapy ਹੈ. ਸੋ ਥੈਰੇਪੀ ਇਸ ਤਰੀ ਹੈ ਕਿ ਜਿਹਦੇ ਵਿੱਚ ਤੁਹਾਡੇ ਸਿਸਟਮ ਦੇ ਅੰਦਰ ਕੁਝ ਐਵੇਂ ਦੇ ਸੈਲਸ ਆ ਜਾਂਦੇ ਨੇ ਜਿਹਨੂੰ ਇਨ ਅਦਰ ਵਰਡਸ ਅਨਨੋਨ ਸੈਲਸ ਕਹਿੰਦੇ ਨੇ ਜਾਂ ਫਿਰ ਕੈਂਸਰ ਸੈਲਸ ਕਹਿੰਦੇ ਨੇ ਔਰ ਜਾਂ ਫਿਰ ਕੋਈ ਅਦਰ ਡਿਜ਼ੀਜ਼ ਵੀ ਹੋ ਸਕਦੀ ਹੈ ਸੋ ਬੇਸਿਕਲੀ ਇਹ ਬੋਨ ਮੈਰੋ ਟ੍ਰਾਂਸਪਲਾਂਟ ਇਨਵੋਲਵਸ taking those cells, right? Those cells from an external party, which is called donor, and they infuse that donated cells into the system. ठीक है, we will talk about the process as well in next slide है ना ਕੀ ਬੋਲਦੇ ਨਾ ਤੇ ਲੈਟਸ ਟਾਕ ਅਬਾਊਟ ਅ ਡੈਫੀਨੇਸ਼ਨ ਆਫ ਬੋਨ ਮੈਰੋ ਟ੍ਰਾਂਸਪਲਾਂਟ ਠੀਕ ਹੈ ਤੁਹਾਨੂੰ ਬੇਸਿਕਲੀ ਕੀ ਹੁੰਦਾ ਹੈ ਕਿ ਜੋ ਤੁਹਾਡੇ ਸਿਸਟਮ ਦੇ ਅੰਦਰ ਬਲੱਡ ਹੁੰਦਾ ਹੈ right blood is nothing but it's a combination of cells in scientific medical terms now there are certain types of cells so called right red blood cells white blood cells and blood platelets I will talk about it a little bit more about RBC WBC ਤੇ platelets ਉਹ ਕੀ ਕਰਦੇ ਨੇ ਤੇ ਕਿਵੇਂ ਜਨਰੇਟ ਹੁੰਦੇ ਨੇ ਹੁਣ ਬੋਨ ਮੈਰੋ ਟ੍ਰਾਂਸਪਲਾਂਟ ਮੈਂ ਜੋ ਬੋਲੀ ਹੈ ਕਿ ਦੋ ਵੇ ਨਾਲ ਆਪਰੇਟ ਹੋ ਸਕਦਾ ਹੈ ਇਧਰ ਯੂਜ਼ਿੰਗ ਦ ਬਲੱਡ ਔਰ ਯੂਜ਼ਿੰਗ ਦ ਮੈਰੋ ਟ੍ਰਾਂਸਪਲਾਂਟ ਇਹਨੂੰ ਇੱਕ ਇਹਦਾ ਸੈਕੰਡ ਟਰਮ ਇਜ਼ ਬੋਨ ਐਂਡ ਬਲੱਡ ਮੈਰੋ ਟ੍ਰਾਂਸਪਲਾਂਟ ਵੀ ਬੋਲਿਆ ਜਾਂਦਾ ਵੇ not just bone marrow transplant ठीक है let's go to the next slide and see what does it mean what is the process as I talked right as I spoke in my previous slide मैं की बोला था कि there are two ways that transplant can happen either the marrow transplant or through blood infusion ਤੁਸੀਂ ਇਹ ਲਿੰਕ ਖੋਲ ਕੇ ਪੜ੍ਹ ਸਕਦੇ ਹੋ ਜਿਹੜਾ ਕਿ ਲਿੰਕ ਯੂਨੀਵਰਸਿਟੀ ਆਫ ਕੈਲੀਫੋਰਨੀਆ ਸੈਨ ਡਿਆਗੋ ਤੋਂ ਹੈ you can go and look it up again I'm not making up these things I'm what has been there in the data as medical sciences ਉਹ ਮੈਂ ਤੁਹਾਨੂੰ ਦੱਸ ਰਿਹਾ ਬਟ ਆਈ ਐਮ ਜਸਟ ਗਿਵਿੰਗ ਇਟ ਇਨਟੂ ਇਟ ਵੈਰੀ ਡਿਟੇਲ ਹੋਰ ਇੱਕੋ ਜਗ੍ਹਾ 'ਤੇ ਮੈਂ ਇਨਫੋਰਮੇਸ਼ਨ ਦੇਣ ਲੱਗਾ ਅਤੇ ਤੁਸੀਂ ਯੂ ਆਰ ਮੋਰ ਦੈਨ ਵੈਲਕਮ ਐਂਡ ਲੁੱਕ ਐਟ ਦਿਸ ਲਿੰਕ ਕਿ ਕੀ ਬੋਲਦੇ ਨਾ ਹੁਣ ਮੈਂ ਤੁਹਾਨੂੰ ਇੱਥੇ ਦਿਖਾਉਣ ਲੱਗਾ ਇਸ ਸਲਾਈਡ 'ਤੇ ਸਿਸਟਮ ਤੁਹਾਡਾ ਕਿਵੇਂ ਵਰਕ ਕਰਦਾ ਹੈ ਤੁਹਾਡਾ ਜੋ ਬੋਨ ਹੁੰਦਾ ਹੈ ਬੋਨ ਦੇ ਅੰਦਰ ਇੱਕ ਮਾਦਾ ਸੈੱਲ ਹੁੰਦੀ ਹੈ ਜਿਹਨੂੰ ਬੋਲਦੇ ਆ ਮਦਰ ਆਫ ਆਲ ਦ ਸੈਲਸ ਠੀਕ ਹੈ ਅਤੇ ਜਿਹੜੇ ਬੋਨ ਦੇ ਅੰਦਰ ਤੁਹਾਡਾ ਮੈਰੋ ਹੁੰਦਾ ਹੈ ਉਹਨੂੰ ਕਹਿੰਦੇ ਨੇ ਸੈੱਲ ਫੈਕਟਰੀ ਅਤੇ ਜਿਹੜੀ ਸੈੱਲ ਫੈਕਟਰੀ ਹੁੰਦੀ ਹੈ ਉਹਦੀ ਤਾਦਾਦ ਕਰੋੜਾਂ ਦੇ ਹਿਸਾਬ ਨਾਲ ਹੁੰਦੀ ਅਣਗਿਣਤ ਠੀਕ ਹੈ ਹੁਣ ਮਾਦਾ ਸੈੱਲ ਇੱਥੋਂ ਦੀ ਸੈੱਲ ਪ੍ਰੋਡਿਊਸ ਕਰਦੀ ਹੈ ਅਤੇ ਇਹ ਮਲਟੀਪਲਾਈ ਹੋਈ ਜਾਂਦਾ ਹੈ ਇਹ ਚੇਨ ਰਿਐਕਸ਼ਨ ਹੁੰਦਾ ਹੈ ਠੀਕ ਹੈ ਉਹ ਸੈੱਲ ਮਲਟੀਪਲਾਈ ਹੋ ਕੇ ਬਣੀ ਜਾਂਦੇ ਨੇ ਰਾਈਟ ਉਹ ਜਿਹਦੇ ਵਿੱਚ ਬਣਦੇ ਨੇ ਤਿੰਨ ਪ੍ਰਕਾਰ ਦੇ ਸੈੱਲ ਜਿਹਨੂੰ ਕਹਿੰਦੇ ਨੇ ਰੈੱਡ ਬਲੱਡ ਸੈੱਲ ਦੂਜਾ ਕਹਿੰਦੇ ਨੇ ਵਾਈਟ ਬਲੱਡ ਸੈੱਲ ਅਤੇ ਤੀਜਾ ਕਹਿੰਦੇ ਨੇ ਪਲੇਟਲੇਟਸ ਹੁਣ ਇਹ ਸੈੱਲਾਂ ਦੀ ਜਿਹੜੀ ਸੈੱਲਸ ਹੁੰਦੀਆਂ ਦਿਸ ਸੈੱਲਸ ਦੇ ਹੈਵ a different span of their life cycle when I say that means ਉਹਨਾਂ ਦੀ ਜੋ ਲਾਈਫ ਦੀ ਉਮਰ ਹੁੰਦੀ ਹੈ ਕਈਆਂ ਦੀ ਕੁਝ ਸੈਕਿੰਡ ਹੁੰਦੀ ਹੈ ਕਈਆਂ ਦੀ ਕੁਝ ਮਿੰਟ ਹੁੰਦੀ ਹੈ ਕਈਆਂ ਦੀ ਘੰਟੇ ਹੁੰਦੀ ਹੈ ਕਈਆਂ ਦੀ ਦਿਨ ਹੁੰਦੀ ਹੈ ਅਤੇ ਕਈਆਂ ਦੀ 2 ਤੋਂ 3 ਵੀਕ ਹੁੰਦੀ ਹੈ ਹੋਰ ਇਹ ਸੈੱਲ ਬੇਸਿਕਲੀ ਕੀ ਕਰਦੇ ਨੇ ਇਹ ਸੈੱਲ ਜਦੋਂ ਬਣਦੇ ਨੇ ਫੈਕਟਰੀ ਇਹ ਤੁਹਾਡੀ ਬਲੱਡ ਸਟਰੀਮ 'ਤੇ ਇਹਨੂੰ ਇਨਫਿਊਜ਼ ਕਰ ਦਿੰਦਾ ਸਿਸਟਮ ਅਤੇ ਤੁਹਾਡੇ ਬਲੱਡ 'ਤੇ ਇਹ ਸੈੱਲਸ ਆ ਜਾਂਦੇ ਨੇ ਜਦੋਂ ਇਹ ਤੁਹਾਡੀ ਬਲੱਡ ਸਟਰੀਮ 'ਤੇ ਆਉਂਦੇ ਨੇ ਤੁਹਾਨੂੰ ਇਹ ਔਰਗਨ ਨੂੰ ਇਹ ਸਪਲਾਈ ਕਰਦਾ ਹਾਰਟ 'ਤੇ ਜਾਂਦਾ ਹਾਰਟ 'ਤੇ ਪੰਪ ਜਾਂਦਾ ਬਲੱਡ ਅਤੇ ਬੇਸਿਕਲੀ ਉਹ ਸਪਲਾਈ ਕਰਦਾ ਬਾਕੀ ਸਾਰੇ ਔਰਗਨ ਨੂੰ ਹੁਣ ਰੈੱਡ ਬਲੱਡ ਸੈੱਲ ਵਾਈਟ ਬਲੱਡ ਸੈੱਲ ਅਤੇ ਪਲੇਟਲੇਟਸ ਦਾ ਕੀ ਕੰਮ ਹੁੰਦਾ ਹੈ ਰੈੱਡ ਬਲੱਡ ਸੈੱਲ ਬੇਸਿਕਲੀ ਇਟਸ ਮੈਂਟ ਫॉर ਹੀਮੋਗਲੋਬਿਨ ਦੂਜਾ ਟਰਮ ਆਫ ਹੀਮੋਗਲੋਬਿਨ ਇਜ਼ ਕਾਲ ਯੋਰ ਆਕਸੀਜਨ ਲੈਵਲ ਤੁਹਾਡੇ ਸਿਸਟਮ ਦੇ ਅੰਦਰ ਕਿੰਨਾ ਆਕਸੀਜਨ ਹੈ ਮਾਤਰਾ ਉਹ ਹੀਮੋਗਲੋਬਿਨ ਡਿਫਾਈਨ ਕਰਦਾ ਹੈ ਅਤੇ ਉਹਦੀ ਇੱਕ ਰੇਂਜ ਹੁੰਦੀ ਹੈ ਉਹਦੇ ਬੇਸ ਦੇ ਅਕੋਰਡਿੰਗ ਤੁਹਾਡੇ RBC ਉਨੀ ਹੀ ਮਾਤਰਾ ਦੇ ਹੋਣੀ ਚਾਹੀਦੀ ਅਗਰ ਉਸ ਤੋਂ ਘੱਟ ਚਲੇ ਗਏ ਉਸ ਤੋਂ ਬਾਅਦ ਚਲੇ ਗਏ ਤਾਂ ਵੀ ਰਿਸਕ ਹੁੰਦਾ WBC ਕੀ ਹੁੰਦੇ ਨੇ ਉਹ ਤੁਹਾਡੀ ਸਿਸਟਮ ਦੀ ਕੋਈ ਬਿਮਾਰੀ ਆ ਜਾਏ ਕੋਈ ਇਨਫੈਕਸ਼ਨ ਆ ਜਾਏ ਕੋਈ ਬਿਮਾਰ ਆ ਜਾਏ ਉਹ WBC ਬੇਸਿਕਲੀ ਬੋਲਦੇ ਨੇ ਇਮਿਊਨਿਟੀ ਸੈੱਲ ਠੀਕ ਹੈ ਦਿਸ ਆਰ ਕਾਲ ਇਮਿਊਨਿਟੀ ਸੈੱਲਸ ਅਤੇ ਉਹ ਤੁਹਾਡੇ ਸਿਸਟਮ ਨਾਲ ਤੁਹਾਡੀ ਪ੍ਰੋਟੈਕਸ਼ਨ ਕਰਦਾ ਹੈ
ਐਜ਼ ਅ ਵਾਲ। ਤੇ ਜਿਹੜੇ ਪਲੇਟਲੇਟਸ ਹੁੰਦੇ ਉਹ ਤੁਹਾਡਾ ਬਲੱਡ ਕੰਟਰੋਲਰ ਹੁੰਦਾ ਬੇਸਿਕਲੀ। ਅਗਰ ਪਲੇਟਲੇਟਸ ਕਾਊਂਟ ਤੁਹਾਡੇ ਇੱਕਦਮ ਗਿਰ ਗਏ, ਤੁਹਾਡੀ ਬਲੀਡਿੰਗ ਚਾਲੂ ਹੋ ਜਾਏਗੀ, ਬਲੀਡਿੰਗ ਰੁਕੇਗੀ ਨਹੀਂ। ਤੇ ਬੇਸਿਕਲੀ ਇਟਸ ਅ ਕੰਟਰੋਲਰ ਆਫ ਯਰ ਬਲੱਡ। ਹੁਣ ਚੌਥੇ ਪ੍ਰਕਾਰ ਦੇ ਸੈੱਲ ਜਿਨ੍ਹਾਂ ਨੂੰ ਅਪੇਅਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਹਿੰਦੇ ਅਨਨੋਨ ਸੈੱਲਸ, ਜਿਨ੍ਹਾਂ ਨੂੰ ਸਾਇੰਸ ਵੀ ਨਹੀਂ ਪਤਾ ਇਹ ਕਿਉਂ ਆਉਂਦੇ ਨੇ, ਔਰ ਜਿਨ੍ਹਾਂ ਦਾ ਸੈਕਿੰਡ ਵਰਡ ਕਹਿੰਦੇ ਨੇ ਕੈਂਸਰ ਸੈੱਲਸ। ਦੇ ਆਰ ਕੋਲਡ ਐਜ਼ ਅ ਕੈਂਸਰ ਸੈੱਲਸ। ਤੇ ਕੀ ਕਰਦਾ ਹੈ ਅਨਨੋਨ ਸੈੱਲਸ, ਕੈਂਸਰ ਸੈੱਲ ਜਿਹਨੂੰ ਬੋਲਦੇ, ਇਹ ਜਾ ਕੇ ਤੁਹਾਡੇ ਜਿਹੜੇ ਚੰਗੇ ਵਾਲੇ ਸੈੱਲਸ ਹੈ ਉਹਨਾਂ ਨੂੰ ਅਟੈਕ ਕਰਨਾ ਸ਼ੁਰੂ ਕਰ ਦਿੰਦਾ ਵੇ ਤੇ ਆਪਣੀ ਮਾਤਰਾ ਵਧਾ ਦਿੰਦਾ ਵੇ। ਇਨ ਅਦਰ ਟਰਮਸ, it increases the ratio of those unknown cells in your cell factory. Eventually it supplies into the blood। ਤੇ ਬੇਸਿਕਲੀ ਆਰਗਨ ਨੂੰ ਪਤਾ ਨਹੀਂ ਹੈ ਕਿ ਕਿਹੜੇ ਸੈੱਲ ਨੇ, ਤੇ ਉਹਦੇ ਕੀ ਹੁੰਦਾ ਕਿ ਤੁਹਾਡੇ ਆਰਗਨਸ ਹਾਰਮ ਹੋਣੇ ਸ਼ੁਰੂ ਹੁੰਦੇ ਨੇ। So that's why it's called cancer, right? It's not a rocket science, but the term cancer is a huge, but this is another way to defining it. That's all it is all about, right? But the whole system is dependent on cells basically, plus your organs. So now I believe ਤੁਹਾਨੂੰ ਇਹ ਸਾਰੀ ਚੀਜ਼ ਸਮਝ ਆ ਗਈ ਕਿ ਤੁਹਾਡਾ ਸਿਸਟਮ ਕਿਵੇਂ ਵਰਕ ਕਰਦਾ ਹੈ। ਠੀਕ ਹੈ, ਹੁਣ ਅਸੀਂ ਗੱਲ ਕਰਦੇ ਹਾਂ ਇਹਦਾ ਇਲਾਜ ਕਿਸ ਤਰ੍ਹਾਂ ਹੁੰਦਾ ਹੈ। ਇਹਦਾ ਇਲਾਜ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਹੁਣ ਡੋਨਰ ਫਾਈਂਡ ਕਰਦੇ ਹੋ। ਜਦੋਂ ਤੁਸੀਂ ਡੋਨਰ ਫਾਈਂਡ ਕਰਦੇ ਹੋ, ਵੈਨ ਯੂ ਗੋ ਐਂਡ ਫਾਈਂਡ ਦ ਡੋਨਰ, ਯੂ ਜਸਟ ਡੂ ਨਾਟ ਮੈਚ ਦ ਬਲੱਡ ਗਰੁੱਪ, ਰਾਈਟ? ਦੇਰ ਆਰ ਟੂ ਕਾਈਂਡਸ ਆਫ ਟ੍ਰੀਟਮੈਂਟ ਜੋ ਮੈਂ ਤੁਹਾਨੂੰ ਸਮਝਾਇਆ ਸੀ। ਇੱਕ ਮੈਰੋ ਟ੍ਰਾਂਸਪਲਾਂਟ ਹੈ ਤੇ ਇੱਕ ਸੈਲਸ ਦਾ ਬਲੱਡ ਦੇ ਥਰੂ। ਤੋ ਨਾਓ ਜੋ ਮੈਚ ਕਰਦੇ ਨੇ ਉਹ ਤੁਹਾਡਾ ਬਲੱਡ ਲੈਂਦੇ ਨੇ, ਬਲੱਡ ਦਾ ਅੰਦਰੋਂ ਦੀ ਸੈੱਲ ਮੈਚ ਕਰਦੇ ਨੇ। ਤੇ ਬੇਸਿਕਲੀ ਇਟਸ ਅ ਜੈਨੇਟਿਕਲ ਮੈਚ, ਰਾਈਟ? ਔਰ ਇਹ ਜਿਹੜੀ ਮੈਚਿੰਗ ਹੈ ਇਹ ਸਭ ਤੋਂ ਅਨਕਾਮਨ ਥਿੰਗ ਹੈ ਕਿ 1 ਕਰੋੜ ਦੇ ਵਿੱਚੋਂ ਇੱਕ ਬੰਦਾ ਮੈਚ ਖਾਂਦਾ ਹੈ 100%। ਫਸਟ ਆਫ ਆਲ ਉਹ ਮੈਚ ਉਹਦਾ ਹੀ ਖਾਏਗਾ ਅਗਰ ਤੁਹਾਡੇ ਸਿਬਲਿੰਗਸ ਨੇ, ਉਹੀ ਪ੍ਰੋਬੈਬਿਲਿਟੀ, ਹੋਰ ਕੋਈ ਪ੍ਰੋਬੈਬਿਲਿਟੀ ਨਹੀਂ 100% ਮੈਚ ਖਾਣ ਦੀ। ਜਿਵੇਂ ਅਸੀਂ ਬੱਚੇ ਜਾਂ ਕਿਡਸ ਹੈਗੇ ਨਾ, ਓਨਲੀ ਦ ਚਾਂਸਿਸ 50-50, ਬਿਕੋਜ਼ ਤੁਹਾਡੇ ਵਾਈਫ ਦੇ ਜਾਂ ਤੁਹਾਡੇ ਪੈਰੈਂਟ ਦੇ, ਦੋਨੋਂ ਪੈਰੈਂਟ ਦੇ ਮਿਲ ਕੇ ਆਉਂਦੇ ਨੇ। ਜਿਹੜੇ ਸਿਬਲਿੰਗਸ ਹੁੰਦੇ ਨਾ ਉਹਨਾਂ ਦਾ ਹੀ ਸਭ ਤੋਂ ਲਾਈਕਲੀਹੁੱਡ ਚਾਂਸ ਹੁੰਦਾ ਕਿ 100% ਮੈਚ ਖਾਏ। ਔਰ ਦੈਟ ਇਜ਼ ਆਲਸੋ ਵੈਰੀ ਵੈਰੀ ਰੇਅਰ ਕੇਸ। ਇੱਕ ਵਿੱਚੋਂ ਲੱਖ ਵਿੱਚੋਂ 10 ਲੱਖ ਵਿੱਚੋਂ ਇੱਕ ਕੇਸ ਮਿਲਦਾ ਕਿ 100% ਮੈਚ ਖਾ ਹੁੰਦਾ, ਵਿਚ ਇਜ਼ ਅ ਗੁੱਡ ਨਿਊਜ਼ ਇਨ ਅਦਰ ਟਾਈਮਸ। ਬੇਸਿਕਲੀ ਅ ਪਰਸਨ ਇਜ਼ ਵੈਰੀ ਲੱਕੀ ਟੂ ਫਾਈਂਡ ਦੈਟ ਕਾਈਂਡ ਆਫ ਅ ਡੋਨਰ। ਠੀਕ ਹੈ ਜੀ, ਹੁਣ ਅਸੀਂ ਚੱਲਦੇ ਹਾਂ ਦੂਜੀ ਸਲਾਈਡ 'ਤੇ। ਹੁਣ ਟ੍ਰੀਟਮੈਂਟ ਦਾ ਮੈਂ ਜੋ ਐਜ਼ ਅ ਸੈਡ, ਰਾਈਟ, ਕਿ ਦ ਮੋਸਟ ਪੋਟੈਂਸ਼ੀਅਲ ਇਜ਼ ਯੋਰ ਸਿਬਲਿੰਗਸ ਟੂ ਫਾਈਂਡ ਦ ਮੈਚ ਐਂਡ ਪ੍ਰੋਬੈਬਲੀ ਯੋਰ ਕਿਡਸ। But with kids, you will never match 100%. Kids can do match up to 50%, right? So this is the thing here you have to focus on. ਇਹ ਟ੍ਰੀਟਮੈਂਟ ਦੇ ਸਾਰੇ ਸਟਾਰਟ ਹੋ ਗਿਆ। ਹੁਣ ਡੋਨਰ ਦਾ ਪ੍ਰੋਸੈਸ ਕੀ ਹੁੰਦਾ, ਠੀਕ ਹੈ? ਡੋਨਰ ਬੇਸਿਕਲੀ ਯੂਜੂਅਲੀ there is a organization which is called BeTheMatch.com, which is around the world. Every major metropolitan city has their institute, and it's basically kind of a humanity, and this is run by World Health Organization. ठीक है जी? And then all the top hospitals, they use this repository to find a donor. ਐਂਡ ਕੋਈ ਵੀ ਜਾ ਕੇ ਤੁਸੀਂ ਰਜਿਸਟਰ ਕਰ ਸਕਦੇ ਹੋ ਐਸ ਅ ਡੋਨਰ, ਐਂਡ ਦੇ ਵਿਲ ਡੂ ਇਟ ਫॉर ਫ੍ਰੀ। ਬੇਸਿਕਲੀ ਤੁਹਾਡਾ ਟੈਸਟ ਵਗੈਰਾ ਸਭ ਕੁਝ ਉਹ ਲੋਕ ਫ੍ਰੀ ਕਰਾਂਗੇ। ਠੀਕ ਹੈ, ਪ੍ਰੋਸੈਸ ਵੈਰੀ ਸਿੰਪਲ ਹੈ। ਜਦੋਂ ਤੁਸੀਂ ਡੋਨਰ ਜਦੋਂ ਫਾਈਂਡ ਕਰਦੇ ਹੋ, ਠੀਕ ਹੈ, ਡੋਨਰ ਨੂੰ ਫਾਈਂਡ ਕਰਦੇ ਹੋ, ਉਹਦੀ ਹੈਲਥ ਇਵੈਲੂਏਟ ਕਰਦੇ ਨੇ ਪਹਿਲੇ, ਉਹਦੇ ਟੈਸਟ ਕਰਾਂਗੇ ਪਹਿਲੇ ਕਿ ਉਹ ਫਿਟ ਹੈ ਕਿ ਨਹੀਂ ਹੈ। ਨਾਓ ਯੈਸ, ਦੇਰ ਇਜ਼ ਅ ਏਜ ਫੈਕਟਰ ਫॉर ਅ ਡੋਨਰ। ਇਹ ਡੋਨਰ ਬੇਸਿਕਲੀ ਬੈਨੀਫਿਸ਼ੀਅਲ ਉਹ ਹੈ ਕਿ ਜਿਹਦੀ ਉਮਰ 25 ਤੋਂ 35 ਸਾਲ ਹੈ, ਉਹ ਸਭ ਤੋਂ ਵਧੀਆ ਡੋਨਰ ਕਹਿਲਾਇਆ ਜਾਂਦਾ ਹੈ। ਉਹ ਵੀ ਜ਼ਰੂਰੀ ਨਹੀਂ ਹੈ, ਅਗਰ ਉਹ ਅਨਫਿਟ ਹੈ ਤਾਂ ਉਹ ਵੀ ਡੋਨਰ ਨਹੀਂ ਹੋਏਗਾ। ਸੈਕੰਡਲੀ, ਅਗਰ ਤੁਹਾਡੀ ਏਜ ਅਗਰ 60 ਤੋਂ ਜ਼ਿਆਦਾ ਵੀ ਹੈ, ਕੋਈ ਆਪੱਤੀ ਨਹੀਂ ਹੈ ਤੁਹਾਨੂੰ ਡੋਨੇਟ ਕਰਨ ਵਾਸਤੇ, ਤੁਹਾਡੀ ਹੈਲਥ ਵਾਪਸ ਰਿਕਵਰ ਹੋ ਜਾਏਗੀ। ਬਸ ਜਿਹੜਾ ਰਿਸੀਵ ਕਰਦਾ ਹੈ ਉਹਦੇ ਵਾਸਤੇ ਥੋੜ੍ਹਾ ਕ੍ਰਿਟੀਕਲ ਹੁੰਦਾ। ਅਗੇਨ ਉਹ ਜਿਹੜਾ ਵੀ ਬੰਦਾ ਡੋਨਰ ਹੋਏਗਾ, ਹੂਐਵਰ ਇਜ਼ ਦ ਡੋਨਰ has to go through some evaluation before even so called she or he is eligible for donation of the blood, right? ਹੁਣ ਡੋਨੇਟ ਕਰਨ ਤੋਂ ਪਹਿਲੇ what they do, they provide certain medication. Now for example, ਸਾਰੇ ਬੋਲਦੇ ਕਿ ਕਰੋਨਾ ਵਾਇਰਸ ਹੋ ਗਿਆ ਕਿ ਵਿਟਾਮਿਨ ਸੀ ਖਾਓ, ਖੂਬ ਸਾਰੇ ਸੰਤਰੇ ਖਾਓ। ਕਿਉਂ ਖਾਓ? ਉਹਦੇ ਪਿੱਛੇ ਰੀਜ਼ਨ ਕੀ ਹੈ? ਉਹਦੇ ਪਿੱਛੇ ਰੀਜ਼ਨ ਇਹ ਹੈ, ਜਦੋਂ ਤੁਸੀਂ ਉਵੇਂ ਜਿਹੀ ਕੋਈ ਚੀਜ਼ ਖਾਂਦੇ ਹੋ ਜਿਹਦੇ 'ਚ ਵਿਟਾਮਿਨ ਸੀ ਜ਼ਿਆਦਾ ਹੁੰਦਾ ਹੈ, ਰਾਈਟ, ਉਹ ਤੁਹਾਡੇ ਕੀ ਕਰਦਾ ਹੈ, ਅੰਦਰ ਦੇ ਤੁਹਾਡੇ ਇਮਿਊਨਿਟੀ ਵਾਲੇ ਸੈਲਸ ਦੀ ਤਾਦਾਦ ਵਧਾ ਦਿੰਦਾ ਹੈ, ਬਿਕੋਜ਼ ਆਫ ਯੋਰ ਵਿਟਾਮਿਨ ਸੀ ਡਾਈਟ ਇਨਟੇਕ, ਹੈਵੀ ਵਿਟਾਮਿਨ ਸੀ ਡਾਈਟ ਇਨਟੇਕ। ਨਾ ਤੁਹਾਡੇ ਬੋਨ 'ਤੇ ਦਰਦ ਹੈ, ਤੁਸੀਂ ਬੋਲਦੇ ਵਿਟਾਮਿਨ ਡੀ ਖਾਓ, ਉਹ ਅੰਦਰ ਜਾ ਕੇ ਤੁਹਾਡੇ ਸਿਸਟਮ ਦੇ ਅੰਦਰ ਸੈਲਸ ਉਹ ਵਾਲੇ ਜ਼ਿਆਦਾ ਵਧਾ ਦਿੰਦਾ ਜੋ ਵਿਟਾਮਿਨ ਡੀ ਦੇ ਪੈਰਲਲ ਚੱਲਦੇ ਨੇ, ਅਤੇ ਤੁਹਾਡੇ ਬੋਨ, ਤੁਹਾਡੇ ਹੱਡਿਆਂ ਦੀ ਦਰਦ ਹਟ ਜਾਂਦੀ ਹੈ।
ਤਾਂ ਬੇਸਿਕਲੀ ਕੀ ਕਰਦੇ ਨੇ, ਡੋਨੇਟ ਕਰਨ ਤੋਂ ਪਹਿਲੇ ਦੇ ਗਿਵ ਯੂ ਸਮ ਮੈਡੀਕੇਸ਼ਨਸ। ਨਾਓ ਦੈਟ ਮੈਡੀਕੇਸ਼ਨ ਵਿਲ ਹੈਲਪ to increase the quality of the cells which is necessary for this treatment. Now that is nothing harmful because as cells ਕੀ ਨਾ ਇਹਨਾਂ ਦੀ ਲਾਈਫ ਕਈਆਂ ਦੀ 1 ਸੈਕਿੰਡ ਹੈ, ਕਈਆਂ ਦੀ 10 ਮਿੰਟ ਹੈ, ਕਈਆਂ ਦੀ 5 ਮਿੰਟ ਹੈ, ਔਰ ਇਹ ਬਣਦੇ ਹੀ ਰਹਿੰਦੇ ਨੇ ਤੁਹਾਡੇ ਸਿਸਟਮ। ਜਦ ਤੱਕ ਤੁਸੀਂ ਜਿੰਦਾ ਹੋ ਤੁਹਾਡਾ ਬੋਨ ਮੈਰੋ ਚੱਲਦਾ ਹੈ, ਇਹ ਬਣਾਉਂਦਾ ਹੀ ਰਹੇਗਾ। ਠੀਕ ਹੈ ਜੀ। ਐਂਡ ਡਜ਼ਨਟ ਇਟ ਵਿਲ ਨਾਟ ਕਾਜ਼ ਐਨੀ ਸਾਈਡ ਇਫੈਕਟਸ ਫਸਟ। ਸੈਕਿੰਡ, ਡੋਨਰ ਦਾ ਪ੍ਰੋਸੈਸ ਕੀ ਹੁੰਦਾ। ਨਾਓ ਅਸੀਂ ਜੋ ਗੱਲ ਪ੍ਰੋਸੈਸ ਕੀਤੀ ਹੈ, ਜਿਹੜਾ ਅਸੀਂ ਫੋਕਸ ਕਰਨਾ ਹੈ, ਵੀ ਆਰ ਫੋਕਸਿੰਗ ਔਨ ਬਲੱਡ ਇਨਫਿਊਜ਼ਨ, ਨੋਟ ਦ ਮੈਰੋ ਵਾਲਾ ਜੋ ਕਿ ਬੋਨ ਤੋਂ ਕੱਟ ਕੇ ਲੈਣਾ, ਉਹ ਵਾਲਾ ਨਹੀਂ। We are trying to, there are two ways and some hospitals does that, some hospitals opt for that. Again, it depends on doctor. In our case, we are going with the blood infusion. So there's no question mark of doing a extraction of marrow from a body. Basically, our treatment is called as bone marrow. It's not marrow, it's a bone blood transplant. You can say that. It's another word, it's a blood transfusion. ਹੁਣ ਉਹਦੇ 'ਚ ਇਹ ਮਤਲਬ ਨਹੀਂ ਕਿ ਇੱਕ ਬੰਦੇ ਨੂੰ ਦੂਜੇ ਪਾਸੇ ਲਟਕਾਤਾ, ਦੂਜੇ ਬੰਦੇ ਨੂੰ ਦੂਸਰੇ ਪਾਸੇ ਬਿਠਾਤਾ ਅਤੇ ਬਲੱਡ ਪਾਈ ਜਾ ਰਹੇ ਨੇ ਅਤੇ ਕੱਢੇ ਜਾ ਰਹੇ ਨੇ, ਨਹੀਂ, ਇਹ ਨਹੀਂ ਹੈ। ਅਤੇ ਬੇਸਿਕਲੀ ਦੇ ਵਿਲ ਟੇਕ 100 to 150 ml 200 ml ਤਾਂ ਬਲੱਡ ਨਿਕਾਲ ਦੇਣਾ। ਉਹ ਬਲੱਡ ਨੂੰ ਪ੍ਰੋਸੈਸ ਕਰ ਦੇਣਾ ਆਪਣੀ ਮਸ਼ੀਨ ਦੇ ਅੰਦਰ। ਉਹ ਬਲੱਡ ਨੂੰ ਪ੍ਰੋਸੈਸ ਕਰਨ ਤੋਂ ਬਾਅਦ ਥਰੂ ਮੈਡੀਕੇਸ਼ਨਸ, ਜੋ ਕੈਂਸਰ ਮੈਡੀਕੇਸ਼ਨਸ ਹੁੰਦੀ ਹੈ, ਥਰੂ ਸੈਲਸ। ਨਾਓ ਬਲੱਡ ਦੇ ਅੰਦਰ ਬਲੱਡ 'ਤੇ ਫੋਕਾ ਕਰਤਾ, ਸੈਲਸ ਬਾਹਰ ਨਿਕਾਲਤੇ ਐਂਡ ਦੈਨ ਦੇ ਇਨਫਿਊਜ਼ ਦੇਅਰ ਓਨ ਮੈਡੀਕੇਸ਼ਨ ਅਤੇ ਉਹ ਵਾਲੇ ਸੈਲਸ ਸਲੋਲੀ ਪੇਸ਼ੈਂਟ ਦੀ ਬੋਡੀ ਦੇ ਅੰਦਰ ਪਾਣੇ ਸ਼ੁਰੂ ਕਰ ਦਿੰਦੇ ਨੇ। ਤੇ ਜਿਹੜਾ ਡੋਨਰ ਹੈ, ਹੀ ਹੈਜ਼ ਟੂ ਔਰ ਸ਼ੀ ਹੈਜ਼ ਨੋਟ ਟੂ ਬੀ ਪ੍ਰੈਜ਼ੈਂਟ ਐਟ ਟਾਈਮ। ਹੀ ਕੈਨ ਡੋਨੇਟ ਔਰ ਸ਼ੀ ਕੈਨ ਡੋਨੇਟ ਫਰੋਮ ਐਨੀਵੇਅਰ ਅਰਾਊਂਡ ਦ ਵਰਲਡ। ਦ ਓਨਲੀ ਕੰਸੈਪਟ ਬਿਕੋਜ਼ ਆਫ ਦ ਓਨਲੀ ਰੀਜ਼ਨ ਉਹਨਾਂ ਨੇ ਇੰਡੀਆ ਦੇ ਪੋਸਟ ਕੀਤਾ ਸੀ ਹੁਣੇ, ਬਟ ਆਈ ਥਿੰਕ ਉਹ ਵੀ ਖੁੱਲ੍ਹ ਗਿਆ, ਰਾਈਟ। ਅਤੇ ਤੁਸੀਂ ਜਿਹੜੇ ਮਰਜ਼ੀ ਕੰਟਰੀ ਤੋਂ ਡੋਨੇਟ ਕਰ ਸਕਦੇ ਹੋ, there is no restriction. The only worry was for the hospital was because of coronavirus. They have paused the donation from India for some time, but I think ਉਹ ਵੀ ਖੁੱਲ੍ਹ ਗਿਆ ਹੁਣ, ਠੀਕ ਹੈ। So there is no question mark of where you are present. You can do the donation and do the honor of humanity, right? Make sense? So donor process हो गया, basically उन preparation है। Preparation again as a talk, right? कि कोई sibling, parent, relative, कोई भी थोड़ा biological relation है, ਉਹਦਾ ਹੀ match खाएगा, or else there won't be a positive match, right? So once the match for a patient मिल गया, all right, then the stem cells will be connected either by more bone marrow harvest, which is not the case in this, or through by blood donation. If you see here, this is the line you should focus. Of the two, peripheral blood stem cell donations are now more common. What it says, cord blood has already been collected at the time of a birth and stored for later use. You see that? So this is where we have to focus. And if you want to read more, you can more than welcome to open this links and take a look, right? I mean, again, you don't have to trust me. I mean, you have to trust what has been written in the science. Does it make sense, right? ਹੁਣ ਇਹਦਾ ਪ੍ਰੋਸੈਸ ਕੀ ਹੁੰਦਾ, ਟ੍ਰੀਟਮੈਂਟ ਜੋ ਪੇਸ਼ੈਂਟ ਹੁੰਦਾ ਹੈ, ਪੇਸ਼ੈਂਟ ਨੂੰ ਕੀ ਕਰ ਦੇਣਾ, ਬੇਸਿਕਲੀ ਕਲੀਨ ਕਰ ਦੇਣਾ ਉਹਦੀ ਬੋਡੀ। ਹਾਊ ਦੇ ਡੂ ਕਲੀਨਿੰਗ ਪ੍ਰੋਸੈਸ। ਨਾਓ ਇਟਸ ਨਾਟ ਯੋਰ ਸਟਮਕ ਕਲੀਨਜ਼ਿੰਗ ਪ੍ਰੋਸੈਸ, ਤੁਸੀਂ ਬਈ ਕਾਮ ਚੂਰਨ ਖਾ ਕੇ ਆਪਣਾ ਪੇਟ ਕਲੀਨ ਕਰਦਾ, ਨੋ। ਵਿਚ ਇਜ਼ ਕਾਈਂਡ ਆਫ ਸਿਮਿਲਰ ਕੰਸੈਪਟ ਸਮਝ ਲਓ ਤੁਸੀਂ, ਰਾਈਟ। ਤੁਸੀਂ ਕਾਇਮ ਚੂਰਨ ਖਾਂਦੇ ਹੋ, ਤੁਹਾਡਾ ਲੂਜ਼ ਮੋਸ਼ਨ ਹੁੰਦਾ, ਫਸਟ ਕਲਾਸ ਤੁਹਾਡਾ ਸਿਸਟਮ ਕਲੀਨ ਹੁੰਦਾ, ਐਂਡ ਦੈਨ ਯੂ ਲਾਈਕ ਟੂ ਈਟ ਮੋਰ, ਰਾਈਟ, ਇਨ ਦ ਨੈਕਸਟ ਡੇ। You keep that same analogy in your head and then think through it, right, in terms of cells cleansing. When you say cells cleansing, ਤੁਹਾਡੇ ਸਿਸਟਮ ਦੇ ਅੰਦਰ ਗੰਦੇ ਵਾਲੇ ਸੈਲਸ ਪਹਿਲੇ ਕਲੀਨ ਕਰਨੇ ਪੰਗੇ। ਉਹ ਕਿਵੇਂ ਕਰਦੇ ਨਾ, they do a chemotherapy, right, and they do high dose of chemotherapy which takes around 2 weeks to clean up the cells from a system. ਹੁਣ ਹੁੰਦਾ ਕਿ ਇਹ ਸਾਰੇ ਸੈਲਸ ਨਹੀਂ ਮਰਦੇ, ਥੋੜੇ ਮਾਤਰਾ ਦੇ ਸੈਲਸ ਰਹਿ ਜਾਂਦੇ ਨਾ। ਉਹਦੇ ਨਾਲ ਕੀ ਹੁੰਦਾ, ਜਿਹੜੇ ਅੱਛੇ ਸੈਲਸ ਨਾ, RBC, WBC, ਪਲੇਟਲੇਟਸ ਅਤੇ ਪਲੱਸ ਜਿਹੜੇ ਅਨਨੋਨ ਸੈਲਸ ਤੁਹਾਡੇ ਬੋਨ ਮੈਰੋ ਵਿੱਚ ਥੋੜ੍ਹੇ ਬਹੁਤ ਰਹਿ ਜਾਂਦੇ, ਥੋੜ੍ਹੀ ਮਾਤਰਾ ਦੇ। ਅਤੇ ਜਿਹੜਾ ਡੋਨਰ ਦੇ ਸੈਲਸ ਹੁੰਦੇ ਨਾ, ਵਨਸ ਦੇ ਕਲੀਨ ਦਾ ਸਿਸਟਮ, ਡੋਨਰ ਸੈਲਸ ਰੈਡੀ ਕਰਕੇ ਬਲੱਡ ਵਿਦ ਮੈਡੀਕੇਸ਼ਨ, ਦੇ ਸਟਾਰਟ ਪੁਟਿੰਗ ਦਿਸ ਸੈਲਸ ਇਨ ਟੂ ਦਾ ਸਿਸਟਮ। ਹੁਣ ਹੁੰਦਾ ਕੀ ਹੈ, ਅਗਰ ਮੈਚ ਬਰਾਬਰ ਨਹੀਂ ਹੋਇਆ, ਮੰਨ ਲਓ 30% 40% ਮੈਚ ਹੋ ਲੈਤੇ, ਹੁੰਦਾ ਕੀ ਹੈ, ਉਹ ਸੈਲਸ ਇੱਕ ਬੋਡੀ ਦੇ ਅੰਦਰ ਜਦੋਂ ਘੁਸਦਾ, ਠੀਕ ਹੈ, ਉਹਨੂੰ ਇਹ ਨਹੀਂ ਪਤਾ ਚੱਲਦਾ ਕਿ ਬਈ ਮੈਂ ਕਿਹੜੇ ਘਰ ਆ ਗਿਆ, ਠੀਕ ਹੈ ਜੀ। ਉਹ ਘਰ ਅੰਦਰ ਘੁਸ ਗਿਆ, ਅਗਰ ਮੈਚ ਘੱਟ ਹੈ, ਉਹ ਬੋਲੇਗਾ ਕਿ ਇਹ ਮੇਰੀ ਬੋਡੀ ਨਹੀਂ ਹੈ, ਮੈਂ ਇੱਥੇ ਕਿਉਂ ਆਇਆ, ਉਹਨੂੰ ਗੁੱਸਾ ਆ ਜਾਏਗਾ, ਕਾਈਂਡ ਆਫ ਥਿੰਗ। ਉਹ ਸੈਲਸ ਕੀ ਕਰਦਾ, ਇਟ ਵਿਲ ਸਟਾਰਟ ਅਟੈਕਿੰਗ ਦਾ ਆਰਗਨਸ, ਜਿਹਨੂੰ ਬੋਲਦੇ ਨੇ ਸਾਈਡ ਇਫੈਕਟਸ ਆਫ ਦਾ ਟ੍ਰੀਟਮੈਂਟ। ਉਹ ਇੰਨੇ ਸਿਵੀਅਰ ਹੁੰਦੇ ਨੇ ਅਤੇ ਜੋ ਕਿ ਜਾਨਲੇਵਾ ਵੀ ਹੁੰਦੇ ਨੇ,
It can go and attack your kidneys, it can go and attack your spleen, it can go and attack your liver or anything, right? Now, if the match is not very appropriate. Now, 100% match means basically ਉਹ ਤੁਹਾਡਾ ਜੀਨਸ ਸੈਲਸ ਜੋ ਬੋਲੇਗਾ ਕਿ ਇਹ ਮੇਰੀ ਬੋਡੀ ਮਿਲਦੀ ਜੁਲਦੀ ਬੋਡੀ ਹੈ ਕਾਫੀ ਤੇ ਮੈਂ ਇਹ ਬੋਡੀ ਤੇ ਹਲਕਾ ਸਾ ਚੇਂਜ ਹੈ ਮੇਬੀ ਸਾਈਡ ਇਫੈਕਟਸ ਕਾਫੀ ਘੱਟ ਹੋਣਗੇ ਤੇ ਉਹ ਬੋਲੇਗਾ ਹਾਂ ਮੇਰੀ ਬੋਡੀ ਹੈ ਮੈਂ ਬਸ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰਾਂਸਫਰ ਹੋਈ ਹੈ ਮੇਰੀ ਆਤਮਾ ਸਮਝ ਲਓ ਐਵੇਂ ਠੀਕ ਹੈ ਕਿਉਂਕਿ ਸੈਲਸ ਤੁਹਾਡੇ ਅੰਦਰ ਬੋਡੀ ਦੇ ਅੰਦਰ ਘੁਸੇ ਤੇ ਤੁਹਾਡਾ ਚੇਂਜ ਹੋਇਆ ਤੇ ਯੂ نو ਵਾਟ ਆਈ ਮੀਨ ਅਗਰ ਉਹ ਡਿਫਰੈਂਟ ਬੋਡੀ ਵਾਲੇ ਸੈਲਸ ਆਣਗੇ ਉਹਨੂੰ ਸਮਝ ਨਹੀਂ ਆਏਗੀ ਕਿਹਦੀ ਬੋਡੀ ਹੈ ਹੁਸ ਬੋਡੀ ਇਜ਼ ਦੈਟ ਐਂਡ ਦੈਨ ਹੀ ਵਿਲ ਗੈਟ ਕ੍ਰੇਜ਼ੀ ਰਾਈਟ ਦਿਸ ਇਜ਼ ਆਈ ਡੋਂਟ ਬਿਲੋਂਗ ਟੂ ਦਿਸ ਬੋਡੀ ਆਈ ਵਾਂਟ ਟੂ ਗੈਟ ਆਊਟ ਆਫ ਦਿਸ ਬੋਡੀ ਤੇ ਅਨਮੈਚ ਨਾ ਘੱਟ ਮੈਚ ਵਾਲੇ ਬੰਦਾ ਵਿਲ ਸਟਾਰਟ ਕਾਜ਼ਿੰਗ ਦੈਟ ਸਾਈਡ ਇਫੈਕਟ ਦੈਟ ਕੁਡ ਬੀ ਅ ਲਾਈਫ ਥ੍ਰੈਟਨਿੰਗ ਥਿੰਗ ਵੈਨ ਆਈ ਸੇ ਲਾਈਫ ਥ੍ਰੈਟਨਿੰਗ ਉਹਦੇ 'ਚ ਸਾਡੀ ਜਾਨ ਵੀ ਜਾ ਸਕਦੀ ਹੈ ਮੇਕ ਸੈਂਸ ਤੇ ਤੇ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ ਆਈ ਮੀਨ ਟੂ ਸੇ ਦੈਟ that is the reason they emphasize if you have a 100% match even the age is high still they can consider but again it's not guaranteed they have to evaluate so this is the whole cause so I mean again you can talk you can read through it and then you can go more into this details by going into this links and or there are so many videos you can look at it but again you have to understand this is not a straightforward process this is a very complicated process for the patient but not for the donor all right thanks so now let's talk about the donor confusion right which is very valid concern for every single individual right and they have their right and freedom to ask right of course they are stepping into a big thing ਤੇ ਉਹਨਾਂ ਨੂੰ ਕਾਫੀ ਸਾਰੀ ਕਨਫਿਊਜ਼ਨਸ ਸਾਰੇ ਕਾਫੀ ਸਾਰੇ ਕੁਐਸਚਨਸ ਹੁੰਦੇ ਨੇ ਪਹਿਲਾ ਕੁਐਸਚਨ ਅਰਾਈਜ਼ ਹੁੰਦਾ ਵਾਟ ਆਰ ਦਾ ਸਾਈਡ ਇਫੈਕਟਸ ਵੈਰੀ ਵੈਰੀ ਗੁੱਡ ਕੁਐਸਚਨ ਰਾਈਟ ਸਾਈਡ ਇਫੈਕਟਸ ਕੀ ਹੋਣਗੇ ਕਿਉਂਕਿ ਇਹਦੇ ਵਿੱਚ ਅਸੀਂ ਮੈਡੀਕੇਸ਼ਨਸ ਵੀ ਗੋਇੰ ਟੂ ਗਿਵ ਸਮ ਮੈਡੀਕੇਸ਼ਨ ਡਾਕਟਰਸ ਆਰ ਗੋਇੰ ਟੂ ਗਿਵ ਸਮ ਮੈਡੀਕੇਸ਼ਨਸ ਟੂ ਇਨਕਰੀਜ਼ ਦ ਸਟੈਮ ਸੈਲਸ ਵੈਲ ਦੈਟ ਡਜ਼ਨਟ ਮੀਨ ਐਨੀਥਿੰਗ ਦੈਟਸ ਗੋਇੰ ਟੂ ਡੈਟਰੀਓਰੇਟ ਯੂਰ ਹੈਲਥ ਤੁਹਾਡੀ ਹੈਲਥ ਨੂੰ ਇੰਪੈਕਟ ਨਹੀਂ ਕਰੇਗਾ ਉਹ the only thing the medications does is for example as I mentioned right ਤੁਸੀਂ ਜਦੋਂ ਵਿਟਾਮਿਨ ਸੀ ਖਾਂਦੇ ਹੋ ਤੁਹਾਡਾ ਸਿਸਟਮ ਦੇ ਅੰਦਰ ਇਮਿਊਨਿਟੀ ਬਿਲਡ ਹੁੰਦੀ ਹੈ ਉਹ ਕਿੱਦਾਂ ਬਿਲਡ ਹੁੰਦੀ ਹੈ ਥਰੂ ਸੈਲਸ ਤੇ ਸਿਮਿਲਰਲੀ ਉਹ ਸੈਲਸ ਦੀ ਕੁਆਂਟੀਟੀ ਵਧਾ ਦਿੰਦੇ ਨੇ ਤੇ ਵੈਨ ਆਈ ਟਾਕ ਅਬਾਊਟ ਸਾਈਡ ਇਫੈਕਟਸ ਹੇਅਰ ਦੇ ਆਰ ਵੈਰੀ ਮਾਈਨਿਊਟ ਸਾਈਡ ਇਫੈਕਟਸ I will Google it and also show it here and we'll come back to the Google and then talk about it right more and see what are the side effects by Googling it right will it impact the health quality well no not at all ਕਿਉਂ ਸਮ ਪਰਸਨ ਫੋਰ ਐਗਜ਼ਾਮਪਲ ਤੁਸੀਂ ਇੱਕ ਨਾਰਮਲ ਬਲੱਡ ਡੋਨੇਟ ਜਦੋਂ ਕਰਦੇ ਹੋ ਤੇ ਤੁਹਾਨੂੰ ਕੀ ਫੀਲ ਹੁੰਦਾ ਹੈ ਥੋੜੀ ਸੀ ਵੀਕਨੈਸ ਫੀਲ ਹੁੰਦੀ ਹੈ ਮੇਬੀ ਹੈਡੇਕ ਹੁੰਦਾ ਹੈ ਤੇ ਤੁਹਾਨੂੰ ਨੀਂਦ ਆਉਂਦੀ ਹੈ ਠੀਕ ਹੈ ਔਰ ਜਾਂ ਫਿਰ ਤੁਸੀਂ ਮੋਮੈਂਟਿੰਗ ਟਾਈਪ ਫੀਲ ਕਰਦੇ ਹੋ ਤੇ ਉਹ ਜਿਹੜੇ ਤੁਹਾਡੇ ਸਿੰਪਟਮਸ ਨੇ ਉਹ ਤੁਹਾਡੇ ਇੱਕ ਦਿਨ ਵਿੱਚ ਠੀਕ ਹੋ ਜਾਂਦੇ ਨੇ ਕਈ ਲੋਕਾਂ ਦੇ 2 ਦਿਨ ਚ ਰਿਕਵਰ ਹੁੰਦੇ ਤੇ ਜ਼ਿਆਦਾ ਕਈ ਲੋਕ 3 ਤੋਂ 4 ਦਿਨ ਚ ਰਿਕਵਰ ਹੁੰਦੇ ਸੇਮ ਥਿੰਗ ਐਮ ਆਈ ਫਿਟ ਫॉर ਡੋਨੇਟਿੰਗ ਦ ਬਲੱਡ ਦੈਟ ਇਜ਼ ਅ ਵੈਰੀ ਵੈਲਿਡ ਕੁਐਸਚਨ ਤੁਸੀਂ ਫਿਟ ਹੋ ਕਿ ਨਹੀਂ ਹੋ ਠੀਕ ਹੈ ਉਹ ਚੀਜ਼ ਬਲੱਡ ਡੋਨੇਟ ਕਰਨ ਤੋਂ ਪਹਿਲੇ ਉਹ ਇਵੈਲੂਏਟ ਕਰਾਂਗੇ ਕਿਉਂਕਿ ਇਹ ਨੋਰਮਲ ਬਲੱਡ ਡੋਨੇਸ਼ਨ ਨਹੀਂ ਹੈ ਇਹ ਸੈਲਸ ਦਾ ਕੰਸਰਨ ਹੈ ਤੇ ਦੇ ਵਿਲ ਡੂ ਸਮ ਟੈਸਟ ਔਨ ਯਰ ਸਿਸਟਮ ਆਫ ਕੋਰਸ ਤੁਹਾਡਾ ਬਲੱਡ ਟੈਸਟ ਵਗੈਰਾ ਇਨਫੈਕਸ਼ਨ ਕੁਝ ਵੀ ਹੈਗਾ ਅਗਰ ਤੁਸੀਂ ਫਿਟ ਨਹੀਂ ਹੋ ਤੇ ਤੁਹਾਨੂੰ ਵੈਸੇ ਰਿਜੈਕਟ ਕਰ ਦਾਂਗੇ ਤੁਹਾਡੀ ਪਾਸਟ ਹੈਲਥ ਕੰਡੀਸ਼ਨ ਵਿਲ ਮੇਕ ਅ ਡਿਫਰੈਂਸ ਯੈਸ ਇਟ ਵਿਲ ਮੇਕ ਅ ਹਿਊਜ ਇੰਪੈਕਟ ਬਟ ਦੈਟ ਵਿਲ ਬੀ ਆਇਡੈਂਟੀਫਾਈਡ ਬਾय ਦ ਡਾਕਟਰਸ ਅਗਰ ਉਹ ਇਵੈਲੂਏਟ ਕਰਾਂਗੇ ਕਿ ਤੁਹਾਡੀ ਪਾਸਟ ਜਿਹੜੀ ਇੰਪੈਕਟ ਹੈ ਅਗਰ ਵਾਇਰਸ ਹੋਇਆ ਕੁਛ ਹੋਇਆ ਕਰੋਨਾ ਵਾਇਰਸ ਹੋਇਆ ਕੋਈ ਇਨਫੈਕਸ਼ਨ ਹੋਇਆ ਲੰਗ ਇਨਫੈਕਸ਼ਨ ਹੈ ਡਾਇਬੀਟੀਜ਼ ਹੈ ਦੇ ਆਰ ਦ ਬੈਸਟ ਜੱਜ ਟੂ ਇਵੈਲੂਏਟ ਬਾय certain doing certain normal blood test ਅਗਰ ਨਹੀਂ ਕਰਾਂਗੇ there's a risk for the patient who is receiving this cells they will not consider you as a donor even though you are a 100% match will I go through a surgery very good question right ਤੁਸੀਂ ਸਰਜਰੀ ਦੇ ਥਰੂ ਜਾਓਗੇ ਨਾਓ ਮੈਂ ਤੁਹਾਨੂੰ ਸਮਝਾਇਆ ਸੀ ਕਿ ਭਈ there are two process in this treatment either through blood or through marrow so we are considering our doctor is doing through blood so there is no scope of surgery the only thing they will do is ਉਹ ਤੁਹਾਡੇ ਬਲੱਡ ਤੋਂ ਤੁਹਾਡੇ ਆਰਮ ਤੋਂ ਬਲੱਡ ਵਿਡਰੋ ਕਰਾਂਗੇ ਕੋਈ ਰਿਸਕ ਜਾਨ ਨੂੰ ਤੁਹਾਡੀ ਲਾਈਫ ਨੂੰ ਅੱਗੇ ਫਿਊਚਰ ਨੂੰ ਇੱਕ ਨਾਰਮਲ ਬਲੱਡ ਡੋਨੇਟ ਕਰਨ ਦਾ ਤੁਹਾਨੂੰ ਲੱਗਦਾ ਕੋਈ ਰਿਸਕ ਹੈ ਤੇ ਦੈਨ ਇਟਸ ਅ ਰਿਸਕ ਔਰ ਐਲਸ ਇਟਸ ਨੋ ਰਿਸਕ ਵੈਲ ਅਗਰ ਅੱਜ ਹੁਣ ਫੋਰ ਐਗਜ਼ਾਮਪਲ ਕੋਈ ਕੈਂਸਰ ਪੇਸ਼ੈਂਟ ਹੁੰਦਾ ਹੈ ਇੱਕ ਕੈਂਸਰ ਪੇਸ਼ੈਂਟ ਹੈਜ਼ ਟੂ ਗੋ ਥਰੂ ਬਲੱਡ ਟੈਸਟ ਐਵਰੀ ਵੀਕ ਉਹਨਾਂ ਦਾ ਬਲੱਡ ਟੈਸਟ ਐਵਰੀ ਵੀਕ ਹੁੰਦਾ ਤੇ ਐਵਰੀ ਵੀਕ ਉਹਨਾਂ ਦੀ ਬੋਡੀ ਤੋਂ 80 to 100 ml ਬਲੱਡ ਵਿਡਰੋ ਕੀਤਾ ਜਾਂਦਾ ਹੈ ਐਵਰੀ ਵੀਕ
तो दैट मीन्स वो पर्सन तो रिस्क हो जाएगा नहीं, एवं जी कोई गल नहीं है. The more you do it, the more it forms better, right? So let's step into the Google part of it, and then I will Google what are the side effects of this donor thing, right? ਇਹ ਕਰਨਾ ਜ਼ਰੂਰੀ ਹੈ, right? So let's do this. ਤੇ ਮੈਂ ਸਭ ਤੋਂ ਪਹਿਲੇ ਗੂਗਲ ਕੀਤਾ bone marrow blood donation side effects. If you can see here, right? The risk of this stem cell donations are minimal. ठीक है, zero. Before the donation, you will get the injections of medicines that increases the number of stem cells in your body. मतलब कि थोड़े cells बढ़ाएंगे. This medicine can cause very minute side effects such as थोड़ी हड्डी ਦਾ दर्द, muscle ache, थोड़े से ache ਤੇ headache ਤੇ ਥੋੜਾ सा nausea ਤੇ vomiting. ਹੁਣ ਤੁਸੀਂ ਦੇਖੋ ਇਹਦੀ ਰਿਕਵਰੀ ਕਦੋਂ ਹੁੰਦੀ ਹੈ, ਉਹ ਗੋਲ ਕਰੋ. ਠੀਕ ਹੈ, ਇੱਥੇ ਆ ਜਾਓ, ਇਹਦੀ ਰਿਕਵਰੀ ਦੇ ਬਾਰੇ ਪੜ੍ਹਦੇ ਹਾਂ ਹੁਣ. ਠੀਕ ਹੈ, ਹੁਣ ਇਹ ਬੋਲਦਾ ਕਿ possible side effects and recovery with this donation. PBSC means peripheral blood stem donation, and this is the part of bone marrow transplant. ठीक है जी, you understand that? Now recovery process after the donation, after the PBSC donation, which is a peripheral blood stem cell donation, 22% by percent of donors will fully recover in 2 days. 53% will recover in 7 days. 93% will recover under 30 days after donation. So basically, most likely, the worst case ways you will be recovered in 2 to 3 weeks, most likely. I hope this clarifies all your questions and doubt on this treatment. How does it goes, and what it does, and what are we looking out of it? Does it make sense? And you, with your small effort and with your small thought, giving a detailed thought into it can save somebody's life. Not just my dad's life, but it can save anyone's life. I think it's a kind of a education thing. It's a we should create this awareness and about this and create this knowledge. We should spread the knowledge for this across our friends and relatives, so that we better understand the concept of bone marrow transplant.